हाँ जी, मैं अर्शदीप कौर, मेरे वालों बाज टीवी के दर्शकों को प्यार भरी सत श्री अकाल। अज असी तुहानू मिलाउन जा रहे हैं जर्मनी के एक मशहूर कलाकार जिन्हों का नाम है कुलवंत कालो जी। सत श्री अकाल कुलवंत कालो जी। सत श्री अकाल जी, मेरे वालों भी बाज टीवी के दर्शकों को प्यार भरी सत श्री अकाल ते निग्गा जी आयां नूं जी। शुक्रिया जी। जिदा कि अजकल सानू सारयां नूं पता ही है कि इन्हां दे सोंग देशां विदेशां दी धरती उत्ते धूमा पा रहे ने, जिसका नाम है रब जनांदड़े वाल। कुलवंत कालो जी, कि तुसी अपने पिछोकड़ बारे साडे नाल कुछ विचार सांझे करोंगे? जी, मेरा मैं माझे दी धरती तों बिलोंग करदा हाँ ते डिस्ट्रिक्ट गुरदासपुर दे इक छोटे जिहे पिंड हरिपुर लोहगढ़ दे विच मेरा एक आम किसानी परिवार दे विच जन्म होया ते वड्डियां दी देख रेख विच बहुत वधिया बचपन गुजरिया ते पिंड दे नाल ही एक छोटा जिहा शहर 2 किलोमीटर ते उत्थे मेरी स्कूलिंग दीनानगर शहर तों होई ते फिर उस तो उपरंत मैं हायर स्टडी वास्ते पंजाब यूनिवर्सिटी में गया ते फिर मैं यूरोप की धरती उत्ते आके हायर एजुकेशन होर प्राप्त की ते हुण मैं जर्मनी दे विच सैटल डाउन। बहुत वधिया जी। फिर तुसी इस गायकी नूं किद्दां चुनिया, ये बचपन तो ही तुहाडा शौक सी जां बाद? जिमें कि मैं तुहानूं दस्सिया कि मैं डिस्ट्रिक्ट गुरदासपुर तो बिलोंग करता हाँ ते उत्थे बहुत ही कविशरां दा गढ़ है। कौम दे महान कविशर जोगा सिंह जोगी भी उत्थों दे होए सन ते इस करके कविशरां दा प्रभाव होण करके मेरे ताया जी मैनूं ते मेरे चचेरे भरा नूं बचपन दे विच कविशरी करन वास्ते गुरद्वारा साहिब तों करवाउंदे सन ते उत्थों साडी सिंगिंग दी शुरुआत होई ते फिर स्कूल विच भी गाया, यूनिवर्सिटी लैवल ते भी थोड़ा बहुत गाया ते बाद विच जदों मैं बाहर आ जांदा ते आ के जिवें कि हर एक स्टूडेंट नूं आण के बहुत स्ट्रगल करनी पैंदी ते इत्थे आण के मुढले सालां दे विच बहुत स्ट्रगल कीती ते गायकी तों बहुत हट दूर रहा। फिर साल कु पहलां साडे नाल कुछ फ्रेंड्स इवें दे जुड़ गए, म्यूजिकल फ्रेंड्स ने बहुत है ना सारे आर्टिस्ट, असी एक कल्चरल प्रोग्राम कराया जिस विच सारयां ने असी आप भी पार्टिसिपेट किया। उत्थे जब मैं यह अपना गीत कविता रूप में सुनाया तो लोगों को बहुत वधिया लगा और उन्होंने बहुत भरमा हुंगारा दिता तो फिर मेरे अंदर दोबारा गायकी नूं अपने विच लियाउण दी चंगी जागी तो फिर मैं हुण दोबारा गायकी शुरू की है जी। सरदार जतेंद्र सिंह जी को मैं क्लासीकल म्यूजिक की सिक्ख्या लै रहा अपने अज कल दी पीढ़ी ज्यादा टीवी देखदी आ जां ज्यादा सोंग सुनदी आ ते उसे राह ते तुर रही आ, पर जिस तरह तुहाडा सोंग आ रब जनांदड़े वाल ਉਹ ਇੱਕ ਨਿਊ ਮੈਸੇਜ ਆ ਨੌਜਵਾਨ ਪੀੜ੍ਹੀ ਦੇ ਲਈ ਅਤੇ ਆਪਾਂ ਨੂੰ ਰੱਬ ਦੇ ਨਾਲ ਜੋੜਦਾ ਹੈ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਸੂਫੀ ਗੀਤ ਹੀ ਸਾਡੇ ਲਈ ਲੈ ਕੇ ਆਉਂਗੇ ਜਾਂ ਫਿਰ ਕੁਛ ਹੋਰ ਰੰਗ ਬਣੋਗੇ? ਜਿਵੇਂ ਕਿ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਕਿ 3-3.5 ਮਿੰਟ ਦਾ ਹੀ ਗੀਤ ਹੈ ਔਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਹਨ, ਆਪਣੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗੀਤ। हथियार गुरु गोबिंद सिंह जी महाराज ने भी कहा सी कि अगर खालसे को हथियार नहीं तो खालसा भेड़ वर्गा। हथियार रखना हथियारां दे असीं खिलाफ नहीं है, हथियार रखना माड़ी गल नहीं है, पर जो कि असीं गीतां विच हथियारां नूं रीप्रजेंट कर रहे हैं वो एक अलग तरीके दे नाल असीं कर रहे हैं जिहदा कि नौजवान पीढ़ी उत्ते बड़ा गलत प्रभाव पिया क्योंकि हथियार जो सन वह मजलूमां दी राखी करन वास्ते गुरु साहिबां ने सानूं बख्शे सन ते नशियां नूं प्रमोट करना। जिहड़ा बंदा रब दे नाल जुड़ जांदा है, जिस दी रब दे नाल लीन लग जांदी है तां उस नूं दुनियावी नशियां दी वैसे लोड़ तां नहीं पैंदी ते इस करके मेरी दिल दी इच्छा इह सी कि मैं एक रूहानी गीत लै के आवां और रब ने अपनी सिफत आप ही लिखाई है ते इस करके मैनूं बहुत खुशी है कि मैं मेरे गीत मेरे गायकी दा डेब्यू सोंग जो होया है वह एक रब दी सिफत वाले गीत दे नाल होया है ते यही मैं कहना चाहूंगा। हाँ जी बिल्कुल, असी गीत दे नाल नाल तुहानूं मुबारकां देना चाहुंदे हां कि तुहाडी पुस्तक भी बहुत वधिया जा रही है मार्केट दे विच, जिसदा नाम है रब जनांदड़े वाल। ये लेखक होण दे शौक भी तुहानूं बचपन तो ही सी जां सिंगिंग तो बाद होया?
ਲਿਖਣ ਦਾ ਸ਼ੌਂਕ ਬਚਪਨ 'ਚ ਤਾਂ ਇੰਨਾ ਜ਼ਿਆਦਾ ਨਹੀਂ ਸੀ, ਪਰ ਥੋੜ੍ਹਾ ਬਹੁਤ ਨੋਟਬੁੱਕ ਦੇ ਪਿੱਛੇ ਜਿੱਦਾਂ ਹਰ ਕੋਈ ਲਿਖਦਾ ਉੱਦਾਂ ਲਿਖ ਲੈਂਦੇ ਹੁੰਦੇ ਸੀ। ਅਤੇ ਮੇਰੀ ਸਿਸਟਰ ਉਹ ਨੋਵਲਿਸਟ ਹਨ, ਪਰਿਵਾਰ ਵਿੱਚ ਹੀ ਸਾਡੇ ਸੀ, ਪਰ 2 ਸਾਲ ਪਹਿਲਾਂ ਜਦੋਂ ਕਿਸਾਨ ਦਿੱਲੀ ਦੇ ਦਿੱਲੀ ਦੀਆਂ ਸੜਕਾਂ ਉੱਤੇ ਆਪਣੇ ਹੱਕਾਂ ਲਈ ਲੜਨ ਵਾਸਤੇ ਪ੍ਰੋਟੈਸਟ ਕਰ ਰਹੇ ਸਨ, ਤਾਂ ਉਹਨਾਂ ਦਿਨਾਂ ਵਿੱਚ ਕਰੋਨਾ ਮਹਾਂਮਾਰੀ ਦੇ ਕਰਕੇ ਯੂਰਪ ਦੇ ਵਿੱਚ ਵੀ ਲੋਕਡਾਊਨ ਲੱਗਾ ਹੋਇਆ ਸੀ, ਅਤੇ ਜਦੋਂ ਅਸੀਂ ਉਹਨਾਂ ਦੀ ਵੀਡੀਓਜ਼ ਦੇਖਦੇ ਸੀ ਤਾਂ ਮਨ ਵਿੱਚ ਬਹੁਤ ਵਲਗਲੇ ਉੱਠਦੇ ਸਨ, ਕਿਉਂਕਿ ਮੈਂ ਆਪ ਵੀ ਇੱਕ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦਾ ਹਾਂ, ਅਤੇ ਜਿੱਥੇ ਉੱਥੇ ਬਜ਼ੁਰਗਾਂ ਨੂੰ ਦੇਖਦਾ ਸਾਂ ਅਤੇ ਉੱਥੇ ਕਈ ਵਾਰੀ ਮੈਨੂੰ ਮੇਰੇ ਦਾਦਾ ਜੀ ਨਜ਼ਰ ਆਉਂਦੇ, ਮੇਰੇ ਤਾਇਆ ਜੀ ਨਜ਼ਰ ਆਉਂਦੇ। ਤਾਂ ਉਸ ਤੋਂ ਬਾਅਦ ਫਿਰ ਅਸੀਂ ਬਰਲਿਨ ਦੇ ਵਿੱਚ ਵੀ ਕਿਸਾਨੀ ਮੋਰਚੇ ਨੂੰ ਹੁੰਗਾਰਾ ਦੇਣ ਵਾਸਤੇ ਅਸੀਂ ਰੈਲੀਆਂ ਕੱਢੀਆਂ, ਅਤੇ ਉਹਦੇ ਵਿੱਚ ਮੈਂ ਮਾਣ ਮਹਿਸੂਸ ਕਰਦਾ ਹਾਂ ਕਿ ਮੈਂ ਵੀ ਉਸ ਪ੍ਰੋਟੈਸਟ ਦਾ ਹਿੱਸਾ ਬਣਿਆ। ਕਵਿਤਾ ਰੂਪ ਵਿੱਚ ਜਦੋਂ ਮੈਂ ਆਪਣੇ ਦਿਲ ਦੇ ਵਲਵਲੇ ਕੱਢੇ ਤਾਂ ਮੈਨੂੰ ਬੜੀ ਖੁਸ਼ੀ ਵੀ ਹੋਈ ਇਸ ਗੱਲ ਦੀ ਕਿ ਮੈਂ ਵੀ ਕੁਝ ਹਿੱਸਾ ਬਣ ਸਕਿਆ, ਅਤੇ ਮੇਰੇ ਫਰੈਂਡਸ ਨੇ ਮੈਨੂੰ ਬਹੁਤ ਹੁੰਗਾਰਾ ਦਿੱਤਾ ਕਿ ਮੈਂ ਵੀ ਲਿਖ ਸਕਦਾ ਹਾਂ, ਮੈਨੂੰ ਲਿਖਣਾ ਚਾਹੀਦਾ ਹੈ। ਅਤੇ ਫਿਰ ਥੋੜ੍ਹਾ ਬਹੁਤ ਲਿਟਰੇਚਰ ਪੜ੍ਹਨਾ ਸ਼ੁਰੂ ਕੀਤਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਫੋਰਨ ਲੈਂਗੁਏਜਿਸ ਨੂੰ ਬਹੁਤ ਪਸੰਦ ਕਰਦਾ ਹਾਂ, ਅਤੇ ਪਰ ਮਾਂ ਬੋਲੀ ਦੇ ਨਾਲ ਬਚਪਨ ਤੋਂ ਬਹੁਤ ਪਿਆਰ ਸੀ। ਜਦੋਂ ਮੈਂ ਸ਼ਾਹ ਹੁਸੈਨ, ਬਾਬਾ ਬੁੱਲੇ ਸ਼ਾਹ ਦੇ ਵਰਗੇ ਮਹਾਨ ਕਵੀਆਂ ਨੂੰ ਪੜ੍ਹਦਾ ਹਾਂ ਤਾਂ ਬਹੁਤ ਪ੍ਰਭਾਵਸ਼ਾਲੀ ਸ਼ਬਦਾਂ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ, ਅਤੇ ਉਹ ਸ਼ਬਦ ਥੋੜ੍ਹੇ ਸ਼ਬਦਾਂ ਦੇ ਵਿੱਚ ਵੱਧ ਗੱਲ ਕਹਿਣ ਦਾ ਇੱਕ ਵੱਖਰੇ ਪ੍ਰਭਾਵ ਹੁੰਦਾ। ਅਤੇ ਫਿਰ ਜਦੋਂ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਹੌਲੀ ਹੌਲੀ ਰਾਤ ਆਪ ਮੁਹਾਰੇ ਮੇਰੇ ਨਾਲ ਸ਼ਬਦ ਤੁਰਨ ਲੱਗ ਪਏ, ਅਤੇ ਕਵਿਤਾ ਦਾ ਰੂਪ ਹੌਲੀ ਹੌਲੀ ਰਹਿੰਦੇ ਗਏ, ਅਤੇ ਫਿਰ ਜਲਦੀ ਹੀ ਮੇਰਾ ਇਹ ਕਵਿਤਾਵਾਂ ਜੋ ਹਨ ਵੱਖ ਵੱਖ ਮੁੱਦਿਆਂ ਨੂੰ ਛੂੰਹਦੀਆਂ ਹੋਈਆਂ ਇੱਕ ਕਿਤਾਬ ਦਾ ਰੂਪ ਲੈ ਗਈਆਂ, ਜਿਸ ਦਾ ਨਾਮ ਹੀ ਰੱਬ ਜੀ ਨੰਦਲੇ ਵਾਲੀ ਹੈ, ਜੋ ਕਿ ਮੈਂ ਗੀਤ ਦਾ ਟਾਈਟਲ ਵੀ ਹੋਈ। ਅਤੇ ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਮੈਂ ਆਪਣੇ ਦਿਲ ਦੇ ਵਲਗਰਿਆਂ ਨੂੰ, ਆਪਣੇ ਦਿਲ ਦੀਆਂ ਫੀਲਿੰਗਸ ਨੂੰ ਇੱਕ ਕਿਤਾਬ ਰੂਪ ਵਿੱਚ ਵੀ ਆਪ ਜੀ ਦੇ ਸਾਹਮਣੇ ਲੈ ਕੇ ਆ ਰਿਹਾ ਹਾਂ ਐਜ਼ ਏ ਲੇਖਕ ਵੀ। ਓਕੇ ਜੀ, ਹੁਣ ਇਸ ਤੋਂ ਬਾਅਦ ਅਸੀਂ ਤੁਹਾਨੂੰ ਪੁੱਛਣ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੁਛ ਫਿਊਚਰ ਪ੍ਰੋਜੈਕਟਸ ਨੇ ਜੋ ਕਿ ਉਹ ਸੂਫੀ ਹੀ ਹੋਣਗੇ ਜਾਂ ਕੁਛ ਹੋਰ ਰੰਗ ਬਣਨਗੇ? ਸੂਫੀਜ਼ਮ ਇੱਕ ਅਵਸਥਾ ਹੈ ਜੀ, ਸੂਫੀ ਮੈਂ ਇਸ ਕਰਕੇ ਇਹ ਕਹਿਣਾ ਚਾਹਾਂਗਾ ਕਿ ਮੈਂ ਕਹਿ ਨਹੀਂ ਸਕਦਾ ਕਿ ਸਿਰਫ ਸੂਫੀ ਹੀ ਲੈ ਕੇ ਆਵਾਂਗੇ, ਪਰ ਪੰਜਾਬੀ ਫੋਕ ਗੀਤ ਅਸੀਂ ਲੈ ਕੇ ਆਵਾਂਗੇ, ਜਿਹਦੇ ਵਿੱਚ ਸਾਰੇ ਗੀਤ ਇਹੋ ਜਿਹੇ ਹੋਣਗੇ ਜੋ ਕਿ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਹੋ। ਔਰ ਮੇਨ ਗੱਲ ਮੇਰੀ ਇਹ ਰਹੇਗੀ ਕਿ ਮੈਂ ਸ਼ਬਦਾਂ ਦੀ ਚੋਣ ਚੰਗੀ ਕਰਾਂ ਗੀਤਾਂ ਵਾਸਤੇ, ਤਾਂ ਕਿ ਜੋ ਕਿ ਇੱਡੇ ਖੂਬਸੂਰਤ ਸ਼ਬਦ ਨੇ ਸਾਡੀ ਪੰਜਾਬੀ ਮਾਂ ਬੋਲੀ ਦੇ, ਔਰ ਇੱਡੀ ਕੁਦਰਤ ਸਾਨੂੰ ਰੱਬ ਨੇ ਦਿੱਤੀ ਉਸਨੂੰ ਆਪਣੀ ਗੀਤਾਂ ਵਿੱਚ ਲਿਆ ਕੇ ਮੈਂ ਬੜਾ ਮਾਣ ਮਹਿਸੂਸ ਕਰਦਾ ਹਾਂ। ਅਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਸਾਨੂੰ ਇਹ ਸਾਡਾ ਸਾਰਿਆਂ ਦਾ ਇੱਕ ਫਰਜ਼ ਵੀ ਹੈ ਕਿ ਅਸੀਂ ਸਮਾਜ ਨੂੰ ਅਗਰ ਚੰਗੀ ਸੇਧ ਦੇਣ ਵਾਸਤੇ ਕੁਝ ਚੰਗਾ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਫੁੱਲ ਨੂੰ ਵੇਖਦੇ ਹਾਂ ਤਾਂ ਸਾਡਾ ਦਿਲ ਵੀ ਉਹਦੇ ਵੱਲ ਵੇਖ ਕੇ ਖੇਡਦਾ ਹੈ, ਅਤੇ ਇਸ ਕਰਕੇ ਇਹਦਾ ਕਹਿਣ ਦਾ ਇਹ ਮਹਿਸੂਸ ਹੁੰਦਾ ਹੈ ਕਿ ਕਿਤੇ ਨਾ ਕਿਤੇ ਸਾਡੇ ਦਿਲ ਦੇ ਕੋਰਨਰ ਵਿੱਚ, ਦਿਲ ਦੇ ਕਿਸੇ ਗਹਿਰਾਈ ਦੇ ਵਿੱਚ ਅੱਛਾਈ ਵੀ ਛੁਪੀ ਹੁੰਦੀ ਹੈ। ਇਸ ਕਰਕੇ ਇਹ ਸਾਰਾ ਗੀਤ ਸਾਰਿਆਂ ਨਾਲ ਕਨੈਕਟ ਕੀਤਾ, ਪਰ ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਮੈਨੂੰ ਦਰਸ਼ਕ ਇੰਨਾ ਵਧੀਆ ਹੁੰਗਾਰਾ ਦੇਣਗੇ, ਔਰ ਬੜੀ ਖੁਸ਼ੀ ਹੋਈ। ਇਸ ਕਰਕੇ ਮੇਰਾ ਦਿਲ ਹੁਣ ਇਹੋ ਜਿਹੇ ਹੀ ਗੀਤ ਲਿਆਉਣ ਬਹੁਤ ਕਰ ਰਿਹਾ ਹੈ, ਔਰ ਮੈਂ ਚਾਹਾਂਗਾ ਕਿ ਮੈਂ ਚੰਗਾ ਹੀ ਸਮਾਜ ਸਿਰਜਣ ਦੀ ਕੋਸ਼ਿਸ਼ ਕਰਾਂਗਾ ਆਪਣੇ ਗੀਤਾਂ ਦੇ ਰਾਹੀਂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਸਾਡੇ ਨਾਲ ਜੁੜੇ ਅਤੇ ਇੰਨੇ ਆਪਣੇ ਖੂਬ ਵਿਚਾਰ ਅਤੇ ਡੂੰਘੀ ਸੋਚ ਵਾਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਖੂਬ ਤਰੱਕੀ ਕਰੋ, ਅਤੇ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਨਵੇਂ ਪ੍ਰੋਜੈਕਟਸ ਲੈ ਕੇ ਆਓ ਜੋ ਕਿ ਸਾਡੀ ਪੀੜ੍ਹੀ ਦੇ ਲਈ ਇੱਕ ਵਧੀਆ ਮੈਸੇਜ ਦੇ। ਥੈਂਕ ਯੂ। ਮੇਰੇ ਵੱਲੋਂ ਵੀ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇਹਨਾਂ ਚੀਜ਼ ਨੂੰ ਆਪਣੇ ਚੈਨਲ ਦੇ ਥਰੂ ਮੌਕਾ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਵੇਤਾ ਬਦਰਾ।